पिछे रोलर है आ बढ़ाई चलती है इहदी, ठीक है जी। आपां तुहानूं मगर चल के भी दिखाउणे नाल इहदे, आ जाओ फिर देखदे आपां। आ जिहड़ा खेत है बई इह हैगा ऐस लोट ते हैगा किलोमीटर चौड़ा, ठीक है जी। ते जे इहदी ऐ जिहड़े लोटे दा घेरा बन्निआ होइआ हैगा ऐस लोट, ऐस लोट हैगा 1.5 किलोमीटर लंबा इह। ते अज इह सवेर दा लग्गिआ होइआ बढ़ाई करन, ते महां तुहानूं दिखाई अज पहली बढ़ाई चली है इत्थे, समझ लो तड़के देख दूख बंट के ते फिर काम शुरू करया बई इन्हां ने। ते आपां तां हले लाई जांदे आ झोनिआं नूं पाणी, ते इत्थे सरोआं दी वाढी स्टार्ट आ हुण, हरियां सरोआं। इह ऐस रोड बई आ, देखो पहलां ने मत्था बन्निआ, 3 गेड़े ने आ मत्थे ते लाया, ठीक है जी। जिवें आपां भरियां ला दिंदे आ मशीन, इह भरियां टाइप इह लाइन लाला सिटी जांदी है, एडा चौड़ा कटर इहदा, इस तरह दी कटर कट के ते 3 गेड़े ला के उदू बाद इहने आ लंबे लोड घेरा बन्न लिआ इहदा। इस ते सरों दा जम भी वधिया, तुहानू पहलां सरों दिखाई भी सी आपां हरी, ते तुहानू फलियां च भी देखदे आपां कढ के सरों किवें गलबात है, हैना। माड़ा जिहा नेड़े होर हो जी आपां, चलदे आ दाणे आ। देखो भाई जी बल्ली आपां भोर के देखी है, इस तरह दी दाणी है, इस तरह ही सरों होई वी है। इह दाणे मतलब कि ना बाला मोटा है ते ना बाला बरीक है, जीवो कनोला सरों दे दाणे आ भाई। इहदे नाल जीवो कनोला तेल आ जिहड़ा उह तैयार होंदा, पहलां दस्सिआ जीवो कनोला जिहड़ा तेल आ भाई उह इह सरों दा तैयार होंदा इत्थों, समझ लो सारे बाहर अपने इंडिया दे विच भी आल वर्ल्ड दे विच भी, क्योंकि सरों की खेती है जिहड़ी इत्थे बहुत वड्डे पद्धर ते हुंदी है। अपने हले पंजाब च आपां सरों छड्ड गए, पर इत्थे दा तुसीं आ मेरे मगर देखो आ सारा बहुत वड्डा खेत है इह, जिवें तुहानूं दस्सिआ भी 1.5 किलोमीटर ऐ लंबा ते किलोमीटर ऐ चौड़ा इह। ते हुण तुसीं आप ही सहारा लो, बाकी आपां तुहानूं दिंदे आ इनफॉर्मेशन सारी गल्लबात, तुहानूं गेड़ा लै आउण दो, ठीक है भाई जी। मणी मेरे नाल है ते अज असीं दोनों भरा फिर असीं कहा भी आईए ते देखिए, ऊं तां इह सवेर दा लग्गिआ होइआ अज इह जिहड़ी वाढी आ करी जांदा ना इह भाई, ते सुबह फिर गर्मी भी अज पूरी सीगी, फिर असीं कहा चल ठंडे जिहे चलांगे, हुण शाम हो गई सवेर दा लग्गा, तेरे इन्ना खेत वड्डे आए ने ते वड्ड भी पूरे ठंडे मते ना रहा, कोई काली वाली गल नहीं। तुसीं खेत दी निगाह मारो चारे पासे, आह सरों देखो आह हले खड़ी हैगी, ते पूरा वजन आ सरों ते पूरी थले डिगी विछी पई आ सरों इस टाइम इह, ते नाल इहदे सोयाबीन दा खेत है। सरों दा बई जम बहुत है, तुसीं आह फलियां देखो सरों दी, जिहड़ी गल है ना देखो फलियां किन्नियां मोटियां मोटियां फलियां, ते किड्डी लह लाई पई आ तुसीं देखो इहनी, आह देखो तुसीं ऐ, ठीक है ना बई। इस तरह जिवें विचाले लैन लगा, हुण इदू बाद इन्हां ने की करना, दूजी मशीन दे नाल कंबाइन दे नाल उदू आऊ नाल ट्रक लाई जाणगे, तां एडा सारा कटणे चक्क के नाल दी नाल जदों सुक गई, जिवें आपां हरियां नूं वढदे आ उह मीहां सरों नूं हरी वढ के ते मगरों सुक गई नाल दी नाल, इहने ट्रकां दे विच लोड हो के बई इत्थों चक देणियां। तुसीं देखो उह वी इक दिन च इन्हां ने दिहाड़ी च चक देणा सारा खेत खाली कर देणा, वी संद तां इन्हां कोले बहुत ज़्यादा आ, संदा सुंदा इहदा कोई कमी नहीं इन्हां कोले, खिच देणे इन्हां ने कम दिनों दिन बई। ਇੱਦਾਂ ਦੀਆਂ ਗੱਲਾਂ ਬਾਤਾਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਖੇਤੀ ਕਰਦੇ ਢੰਗ ਤਰੀਕੇ ਤੁਹਾਨੂੰ ਦਿਖਾ ਰਿਹਾ ਬਾਈ, ਅਤੇ ਤੁਸੀਂ ਪੇਜ ਨੂੰ ਫੋਲੋ ਵੀ ਕਰ ਦਿਓ ਮੇਰੇ ਵੀਰ, ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ ਬਾਈ, ਅਤੇ ਥੋੜ੍ਹਾ ਜਿਹਾ ਇੰਨਾ ਹੌਸਲਾ ਹੋ ਜਾਂਦਾ ਤੁਹਾਡੇ ਭਰਾ ਨੂੰ, ਹੋਰ ਗੱਲਬਾਤ ਕੁਛ ਨਹੀਂ, ਠੀਕ ਹੈ ਬਾਈ ਜੀ। ਬਾਈ ਆ ਗਿਆ ਗੇੜਾ ਲੈ ਕੇ ਆਪਣੇ ਕੋਲ, ਚੋਬਰ ਕਹਿੰਦੇ ਦੱਬੀ ਆਉਂਦਾ, ਥੋੜ੍ਹਾ ਇਸ ਨੂੰ ਜ਼ੂਮ ਕਰ ਲਈ ਆਪਾਂ, ਆਹ ਦੇਖੋ ਬਾਈ ਏ ਸੀ ਲੱਗਾ ਵਧੀਆ ਆਰਾਮਦਾਰੀ ਨਾਲ, ਅਤੇ ਇਕੱਲਾ ਹੀ ਬੰਦਾ ਇਹ, ਕਟਰ ਕੁਟਰ ਪੂਰਾ ਹੈਵੀ ਆ ਮੂਹਰੇ ਗੱਲਬਾਤ, ਠੀਕ ਹੈ ਨਾ ਬਾਈ। ਇੱਦਾਂ ਦੀਆਂ ਦੀਆਂ ਖਿੱਚੀ ਜਾਂਦਾ ਇਹਨੇ ਕੰਮ, ਅਤੇ ਤੁਸੀਂ ਇਕੱਲਾ ਬੰਦਾ ਹੀ ਦੇਖ ਲਓ ਦੱਬੀ ਤੁਰ ਆ ਜਾਂਦਾ ਕੰਮ, ਹੈਂ ਇਸ ਤਰ੍ਹਾਂ ਦੇ ਆਹ ਚੱਲਦੀ ਆ ਇਹੋ ਜਿਹੀਆਂ ਮਸ਼ੀਨਾਂ ਜਿਹੜੀਆਂ ਸਰੋਂ ਵਾਲੀਆਂ ਬਾਈ ਵੱਢੀ ਵਾਲੀਆਂ, ਠੀਕ ਹੈ ਨਾ। ਆਹ ਦੇਖੋ ਆਹ ਜਿਹੜਾ ਪਿੱਛੇ ਰੋਲਰ ਆ ਬਈ, ਇਹ ਜਿਹੜੇ ਥੱਬੇ ਲੱਗਦੇ ਹੈਗੇ ਥੱਬੀਆਂ ਉਹਨੂੰ ਪਿੱਛੇ ਪ੍ਰੈਸ ਕਰੀ ਜਾਂਦਾ ਨਾਲ ਦੀ ਨਾਲ ਇਹ, ਠੀਕ ਹੈ ਜੀ। ਇਹ ਜਾਉਂ ਡੀਅਰ ਹੈਗੀ ਆ A4 ਕੁਛ ਲਿਖਿਆ ਵਾ ਮੂਹਰੇ ਸਮਥਿੰਗ ਦਾ, ਤੇ ਆਪਾਂ ਤੁਹਾਨੂੰ ਚੱਲਦੇ ਹਾਂ ਮੂਹਰੇ ਅੰਦਰ ਦਿਖਾਉਂਦੇ ਹਾਂ ਚੱਲ ਕੇ ਨਾਲ। ਅਈ ਸ਼ਾਵਾ
ਆ ਗੱਲ ਬਾਤ ਹੈ ਦੀ ਮਗਰ ਆਏ ਭੱਜੇ ਜਾਂਦੇ ਅਸੀਂ ਸੌਣੇ ਦੇ ਇੰਨਾ ਸਾਲ ਜਾਂਦਾ ਬਾਈ ਦੇਖੋ ਤਾਂ ਹੀ ਖੇਤ ਦਾ ਕੰਮ ਨਿਬੜਦਾ ਪਿੱਛੇ ਆ ਰੋਲਰ ਜਾਂ ਦੱਬੀ ਜਾਂਦਾ ਇਹਨੂੰ ਦਿਨੇ ਨਾ ਸਾਰਾ ਦਿੱਤੀ ਜਾਂਦਾ ਕੰਮ ਨੂੰ ਤੇ ਤਰੇ ਦੀ ਲਾ ਤਰੇ ਦੀ ਮੌਲਾ ਜਾ ਹੈਗਾ ਇਹ ਪੜਾਕੇ ਪਈ ਤਰਾ ਜਾਂਦਾ जेडी गल बात है ग्यारह सौ किले दे लगभग जेडी एह जेडी सारी सानू दिखाई है डेढ़ किलोमीटर लंबा चौड़ा डेढ़ किलोमीटर लंबा ये सारी जमीन बनती है ग्यारह सौ किले के लगभग हूँ असं उन्होंने दसिया मालक ने ओनर ने भी ग्यारह सौ तो थोड़ी जी घट है तुम आप ग्यारह सौ के लगभग जो मान लो ग्यारह सौ कुछ अठत् पचहत्तर पौने का ग्यारह सौ मान लो भी इन्नी जगह है तो जी सरों निकलती है ना बई ये किले के पौने दो टन निकलती है डेढ़ टन तो लैके पौने दो टन हम तुम टन के बना लो क्वांटल तो जरा इस तरह का यदा है झाड़ है पौने दो टन ਕਹਿੰਦਾ ਵੀ ਆਰਾਮਦਾਰੀ ਨਾਲ ਨਿਕਲ ਜਾਂਦਾ ਸਾਡੇ ਕੋਲ ਜਿਹੜਾ ਪਰ ਏਕੜ ਦਾ ਸਰੋਂ ਦਾ ਵੀ ਵਧੀਆ ਖੇਤੀ ਜਿਹੜੀ ਹੁੰਦੀ ਹੈ ਸ਼ੌਂਕ ਵਾਲੀ ਖੇਤੀ ਨੂੰ ਜਿਹਨੂੰ ਕਹਿ ਦਈਏ ਠੀਕ ਹੈ ਨਾ ਜੀ ਅਤੇ ਜਿਹੜੀ ਇਹ ਮਸ਼ੀਨ ਹੈ ਇਹ ਹੈਗੀ ਆ ਬਾਈ ਡੋਲਰ ਘੰਟੇ 'ਤੇ ਚੱਲਦੀ ਹੈ ਇਹ ਜਿਹੜੇ ਇਹਨੇ ਲੈਣੇ ਆ ਇਹਨੇ ਬਾਈ ਡੋਲਰ ਘੰਟੇ 'ਤੇ ਲੈਣੇ ਆ ਸੁਬਹਾ ਛੇ ਵਜੇ ਸਟਾਰਟ ਹੋਇਆ ਸੀਗਾ ਕਟਾਈ ਸ਼ੁਰੂ ਕਰਨਾ ਸੀ ਦੱਸ ਵੀ ਸਵੇਰੇ ਸਵੇਰੇ ਆਉਂਦਾ ਲੱਗਿਆ ਵਿੱਚ ਅਤੇ ਛੇ ਵਜੇ ਤੋਂ ਚੱਲ ਕੇ ਇਹਨੇ ਹੁਣ ਆਹ ਦੇਖ ਲਓ ਨਿਬੇੜ ਦੂਗਾ ਕੰਮ ਇਹਦਾ ਟਾਈਮ ਸਾਰਾ ਨੋਟ ਹੋ ਜਾਂਦਾ ਇਹਦਾ ਉਸ ਤੋਂ ਬਾਅਦ ਮੇਰੇ ਖਿਆਲ 'ਚ ਦੋ ਕੁ ਘੰਟਿਆਂ ਦਾ ਕੰਮ ਰਹਿ ਗਿਆ ਦੋ ਢਾਈ ਘੰਟਿਆਂ ਦੇ ਵਿੱਚ ਇਹਨੇ ਦੋ ਢਾਈ ਘੰਟਿਆਂ 'ਚ ਕੰਮ ਨਿਬੇੜ ਕੇ ਸਾਰਾ ਗਿਆਰਾਂ ਸੌ ਕਿੱਲਿਆਂ ਨੇ ਲਾ ਲਓ ਸਾਹਿਬ ਵੀ ਛੇ ਵਜੇ ਤੋਂ ਲੱਗਿਆ ਅਤੇ ਹੁਣ ਕੀ ਟਾਈਮ ਹੋ ਗਿਆ ਮਣੀ ਸੱਤ ਵਜੇ ਨਾਲ ਆ ਅਤੇ ਸਮਝ ਲਓ ਅੱਠ ਵਜੇ ਨੂੰ ਇਹਨੇ ਕੰਮ ਨਿਬੇੜ ਦੇਣਾ ਜਾਂ ਅੱਠ ਨਹੀਂ ਤਾਂ ਨੌ ਲਾ ਲਓ ਵੱਧ ਤੋਂ ਵੱਧ ਨੌ ਪਰ ਵੱਜਦੇ ਨਹੀਂ ਅੱਠ ਵਜੇ ਨੂੰ ਕੰਮ ਨਿਬੇੜ ਦੂਗਾ ਅਤੇ ਗਿਆਰਾਂ ਸੌ ਕਿੱਲੋ ਆ ਬਈ ਇਹਨੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਨੂੰ ਚੱਬ ਕੇ ਧਰਤਾ ਤੁਸੀਂ ਇਹ ਦੇਖ ਲਓ ਪਾਸੇ ਮਾਰਿਆ ਸਰੋਂ ਦਾ ਅਤੇ ਐਂ ਇੱਕ ਦਿਹਾੜੀ ਦਾ ਕੰਮ ਫਿਰ ਹੈ ਇਸ ਤੋਂ ਬਾਅਦ ਗਿਆਰਾਂ ਸੌ ਕਿੱਲੇ ਦੀ ਖੇਤੀ ਐਂ ਹੁੰਦੀ ਹੈ ਝਟਕੇ ਦੇ ਨਾਲ ਤੇ ਆਪਣੇ ਕੋਲੇ ਗਿਆਰਾਂ ਸੌ ਕਿੱਲਾ ਤਾਂ ਆਪਾਂ ਤਾਂ ਲਾ ਲਓ ਸਾਹਿਬ ਵੀ ਆਪਾਂ ਤਾਂ ਲਾ ਦਈਏ ਉਸ ਗੱਲੇ ਤੇ ਮਹੀਨਾ ਬੜਾਈ ਤੇ ਮਹੀਨਾ ਕਟਾਈ ਤੇ ਚੱਲ ਪੈਂਦਾ ਆਪਣਾ ਤਾਂ ਠੀਕ ਹੈ ਨਾ ਜੀ ਆਹ ਸਮਝ ਲਓ ਆਹ ਰਹਿ ਗਏ ਬਾਈ ਇਹਦੇ ਦਸ ਕੁ ਕਿੱਲੇ ਵੱਢਣ ਵਾਲੇ ਇਹ ਪਾਸੇ ਵੱਢ ਦੇਣੇ ਘੰਟੇ ਡੇਢ ਘੰਟੇ 'ਚ ਨੇ ਤੇ ਆਹ ਸਾਰਾ ਖੇਤ ਨੇ ਇਸ ਤਰ੍ਹਾਂ ਬਾਈ ਖਿੱਚ ਕੇ ਕੰਮ ਨਿਬੇੜਤਾ ਤੁਸੀਂ ਇਹ ਦੇਖ ਲਓ ਇਹ ਕਟਾਈ ਹੈ ਇਸ ਢੰਗ ਨਾਲ ਕਰਦੇ ਆ ਇਸ ਤਰੀਕੇ ਦੇ ਨਾਲ ਇਦੂ ਬਾਅਦ ਇਹਨਾਂ ਨੇ ਸਮਝ ਲਓ ਵੀ ਇਹ ਹੌਲੀ ਹੌਲੀ ਜਦੋਂ ਦਸ ਦਸ ਕੁ ਦਿਨ ਇਹਨੂੰ ਰੱਖਣਗੇ ਫਿਰ ਜਦੋਂ ਪੱਕ ਗਈ ਅਤੇ ਉਦੋਂ ਬਾਅਦ ਪੱਕਣ ਤੋਂ ਬਾਅਦ ਇਹਨਾਂ ਨੇ ਦੂਜੀ ਕਬਾਇਰ ਨਾਲ ਵੱਡੀ ਨਾਲ ਠੀਕ ਹੈ ਜੀ ਸਾਰੀ ਟਰੱਕਾਂ 'ਚ ਪਾ ਕੇ ਲੈ ਜਾਣੀ ਹੈ ਅਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਗੱਲਾਂ ਬਾਤਾਂ ਦਿਖਾਉਣੇ ਆ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਪੇਜ ਨੂੰ ਫੋਲੋ ਵੀ ਕਰਿਓ ਬਾਈ ਜੀ ਅਤੇ ਦੇਖ ਲਓ ਐਂ ਖੇਤਾਂ ਦੇ ਵਿੱਚ ਆ ਕੇ ਫਿਰ ਟਾਈਮ 'ਚੋਂ ਟਾਈਮ ਕੱਢ ਕੇ ਅਤੇ ਫਿਰ ਆਪਾਂ ਗੱਲਾਂ ਬਾਤਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆਪਾਂ ਇਹੋ ਜਿਹੀਆਂ ਆ ਗਿਆ ਪੱਟੂ ਫੇਰ ਮੁੜ ਕੇ ਕਹਿੰਦੇ ਇਹਦੀ ਚੋਬਰ ਦੀ ਕਹਿੰਦੇ ਆਪਦੀ ਮਸ਼ੀਨ ਹੈ ਇਹ ਮਤਲਬ ਕਿ ਕੰਪਨੀ ਰਿਲੇਟਡ ਹੈ ਜਿਹੜੀ ਕੰਪਨੀ ਇਹਨੇ ਜੌਂਡੀਅਰ ਦੀ ਰੈਂਟ ਵਾਲੀ ਅਤੇ ਉਸ ਤਰੀਕੇ ਦੇ ਆਉਂਦੇ ਬਾਈ ਇਹਨੇ ਹੁਣ ਸਮਝ ਲਓ ਇਹਨੇ ਲਿਆ ਬਾਈ ਡਾਲਰ ਘੰਟੇ ਦੇ ਬਾਈ ਡਾਲਰ ਘੰਟੇ ਦੇ ਵਿੱਚ ਜਿਹੜੇ ਹੈਗੇ ਆ ਉਹ ਬੰਦੇ ਦੇ ਜਿਹੜੇ ਡਰਾਈਵਰ ਦੇ ਉਹ ਵਿੱਚ ਇਨਕਲੂਡ ਹੈਗੇ ਠੀਕ ਹੈ ਨਾ ਜੀ ਇਹ ਇੱਥੇ ਵੱਡੀਆਂ ਜਿਵੇਂ ਕਈਆਂ ਕੋਲ ਪ੍ਰੋਪਰ ਸੰਦ ਨਹੀਂ ਬਣਦੇ ਕਿਉਂਕਿ ਸੰਦ ਇੱਥੇ ਬਹੁਤ ਮਹਿੰਗੇ ਆ ਅਤੇ ਉਹਨਾਂ ਨੇ ਇਸ ਕਰਕੇ ਫਿਰ ਇਹ ਮਸ਼ੀਨਾਂ ਹਾਇਰ ਕਰ ਲੈਂਦੇ ਆ ਅਤੇ ਉਦੋਂ ਬਾਅਦ ਉਸ ਤਰ੍ਹਾਂ ਦੇ ਇਹਨਾਂ ਨੂੰ ਘੰਟਿਆਂ ਦੇ ਹਿਸਾਬ ਨਾਲ ਜਿਹੜੀ ਪੇ ਆ ਉਹ ਸੈਲਰੀ ਕਰੀ ਜਾਂਦੇ ਰਹਿੰਦੇ ਆ ਇਹਨਾਂ ਨੂੰ ਆਹ ਗੱਲਾਂ ਬਾਤਾਂ ਇਹਨਾਂ ਦੀਆਂ ਆ ਦੇਖੋ ਚੱਲਦੀ ਦਾ ਵੀ ਆਨੰਦ ਆ ਰਿਹਾ ਬਾਈ ਪੂਰਾ ਨਜ਼ਾਰਾ ਕਹਿੰਦੇ ਨਜ਼ਾਰਾ ਆ ਰਿਹਾ ਚੱਲਦੀ ਇਹੋ ਜਿਹੇ ਸੰਦ ਜੋ ਕੈਨੇਡਾ 'ਚ ਚੱਲਦੀ ਇਹੋ ਜਿਹੀਆਂ ਖੇਤੀਆਂ ਮਨ ਖੁਸ਼ ਹੋ ਜਾਂਦਾ ਦਿਲ ਖੁਸ਼ ਬਾਈ ਬਾਗੋ ਬਾਗ ਠੀਕ ਹੈ ਨਾ ਜੀ ਉਹ 'ਚ ਏ ਸੀ ਲੱਗਿਆ ਤਾਂ ਬੜਾ ਜਿਹਾ ਆਰਾਮ ਨਾਲ ਬੈਠਾ ਬਜ਼ੁਰਗ ਬੰਦਾ ਹੈਗਾ ਮਿਲਦਾ ਹੋਊਗਾ ਉਹਦਾ 70 ਪਲੱਸ ਸਾਲ ਦਾ ਹੋਣਾ ਤੁਸੀਂ ਦੇਖ ਲਓ ਐਸੇ ਦੇ ਵਿੱਚ ਵੀ ਬਜ਼ੁਰਗ ਗੋਰੇ ਇਹ ਕੰਮ ਕਰਦੇ ਆ ਚੀੜੇ ਹੁੰਦੇ ਆ ਥੋੜੇ ਜਿਹੇ ਕੰਮ ਨੂੰ ਤਾਂ ਇਹੋ ਜਿਹੀ ਗੱਲਬਾਤ ਨਹੀਂ ਏਦਾਂ ਦੀਆਂ ਗੱਲਾਂ ਬਾਤਾਂ ਇਹਨਾਂ ਨੇ ਜਿਹੜੀਆਂ ਹੈਗੀਆਂ ਬਈ ਕੰਮਾਂ ਕਾਰਾਂ ਦੀਆਂ ਇਹਦੀਆਂ ਹੈਗੀਆਂ ਤੇ ਇਹ ਤੁਹਾਨੂੰ ਦੱਸਦੀ ਜੀ ਇਹਨੇ ਅੱਜ ਹੁਣ ਸਵੇਰੇ 6 ਵਜੇ ਤੋਂ ਲੈ ਕੇ ਹੁਣ ਤੱਕ ਇਹਨੇ 1100 ਕਿੱਲਾ ਇਹਨੇ ਵੱਢਤਾ ਬਈ ਘੰਟੇ ਦਾ ਕੰਮ ਹੈ ਸਮਝ ਲਓ ਘੰਟੇ ਨੂੰ ਇਹ 1100 ਕਿੱਲਾ ਵੱਢ ਕੇ ਤੁਰ ਗਿਆ ਤੇ ਆਪਾਂ ਇਸ ਗੱਲ ਤੇ ਮਹੀਨਾ ਤਾਂ ਮੇਰੇ ਸਾਥ ਆਰਾਮ ਨਾਲ ਹੀ ਆ ਬਈ 1100 ਕਿੱਲਾ ਆਪਾਂ ਤਾਂ 100 200 ਕਿੱਲੇ ਤੇ ਮਹੀਨਾ ਲਾ ਦਿੰਦੇ ਆ ਇਸ ਤਰ੍ਹਾਂ ਦੀ ਕਟਾਈ ਵਧਾਈ ਦੀਆਂ ਗੱਲਾਂ ਬਾਤਾਂ ਇਹਨਾਂ ਦੀਆਂ ਠੀਕ ਹੈ ਨਾ ਬਾਈ ਜੀ ਹੋਰ ਕੋਈ ਗੱਲਬਾਤ ਦੱਸੋ ਕੋਈ ਕੋਈ ਗੱਲਬਾਤ ਪੁੱਛਣੀ ਹੋਵੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕੋਈ ਇਨਫੋਰਮੇਸ਼ਨ ਲੈਣੀ ਹੋਵੇ
वह भी लाजमी पूछा करो। तो फिर आप जो भी जानकारी आप प्रॉपर देंदे रहा करेंगे भाई जी। इस तरह सूँ आप जी सरों की गलबात खेती के बारे देती जानकारी सूँ। जो कोई गलबात होंगी कमेंटा के दस्यो पुछो भाई, कॉमेंट के आप सारी इनफोरमेशन देंदे रहा करेंगे। बाकी जी कोई रह भी जाती है मौके पर है ना जी, तो वीडियो शेयर भी जरूर करो, तो पेज में फॉलो भी भाई जी जरूर करो। तो मिलते हैं फिर आप किसी नवी गलबात नवे कंटेंट के नाल। ओके भाई जी, सत श्री अकाल जी।